ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਹੈਗੀ ਆ ਗੁਰਫਤਿਹ ਦੀ ਹੀਅਰਿੰਗ ਟੈਸਟ ਅਪਾਇੰਟਮੈਂਟ ਤੇ ਹੁਣ ਇਹ ਜਾਣਗੇ ਕਾਊਂਟਰ ਤੇ। Hi, Gurfateh. Hi, Gurfateh. Your box is broken. I honestly pulled 30 minutes. I didn't sit to my stomach. Your box is still broken. Yeah, hungry? Hungry? Gurfateh hungry ਸੀਗਾ। Gurfateh hungry ਸੀਗਾ। Yep. Usually they do. ਹਾਂਜੀ, ਹੁਣ ਉਹਨਾਂ ਨੇ ਕਿਹਾ ਵੀ ਇੱਥੇ ਵੇਟਿੰਗ ਏਰੀਆ ਦੇ ਵਿੱਚ ਸਾਨੂੰ ਉਹਨਾਂ ਨੇ ਬਿਠਾਤਾ ਵਾ ਵੀ ਇੱਥੇ ਵੇਟ ਕਰੋ। ਅਸੀਂ ਵੇਟ ਕਰਦੇ ਹਾਂ, ਫਿਰ ਸਾਨੂੰ ਬੁਲਾਉਣਗੇ। ਗੁਰਫਤਿਹ ਸਿੰਘ ਮਾਨ ਸੁੱਤਾ ਪਿਆ। ਦੇਖੋ ਕਿੱਦਾਂ ਬੱਚਿਆਂ ਨੇ ਬਣਾ ਕੇ ਬੰਦਾ ਲਾਏ ਹੋਇਆ। ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੀ। ETS staff applying to come. ETS staff. ਹਾਂਜੀ, ਹੋ ਗਈ ਹੈ ਇਹਦੀ ਹੀਅਰਿੰਗ ਟੈਸਟ ਤੇ ਉਹਨਾਂ ਨੇ ਦੇਤਾ ਜਦੇ ਰਿਜ਼ਲਟ ਪਾਸ ਆ। Good job, Gurfateh. ਇਹਨੂੰ ਕਰੋ ਟੋਪ ਰੁਕ ਦੋ। Ready. ਇਹ ਤਾਂ ਕਰ ਦੋ। ਨਹੀਂ ਆਈ ਜੀ ਪੈਰਾਂ ਦਾ। ਬਲੈਂਕਟ ਦੇਖਿਆ ਤਾਂ ਸੀ ਆਪਾਂ ਸੀधी ਨਿਕਲ ਕੇ ਭੁੱਲ ਗਏ। ਛੇਤੀ ਆਪਾਂ ਨੂੰ ਐਂ ਦੇਖਿਆ ਤਾਂ ਸੀ ਮੈਂ ਵੀ ਸਾਰਾ ਕੁਝ ਚੱਕ ਲਿਆ, ਫਿਰ ਵੀ ਰਹਿ ਗਿਆ। ਚਲੋ ਲੈਟਸ ਗੋ। ਗੁਰਫਤਿਹ ਬੈਠਾ ਘਰ ਚ ਜਾ ਕੇ ਲਾ ਲਈ। ਨਾਲੇ ਨੂੰ ਫੀਡ ਕਰ ਦਾਂਗੇ ਘਰ ਚ। ਹੁਣ ਚਲੋ ਚਲੋ ਅੱਜ ਦਾ ਤਾਂ ਆਇਆ ਬੱਚਿਆਂ ਦਾ ਹੀ ਆ ਸਾਰਾ ਹੈ। ਪੁੱਛ ਲਓ।
Look at your video. Oh wow! Oh my goodness, makeup. देखो ला लो Oh my god. Look me, show me. ला makeup. Oh my god. Oh my god. Wow. अभी ने अप्पे करे सोनी ला दिया ये कंटू सोनी ला दिया अप्पे ने अभी ने अप्पे करे ये पुक भी अच्छा बजो जो Just kidding, I did it. Pop out. ਆ ਮੇਕਅਪ ਦਿਖਾ ਦੇ ਆਪਦਾ ਵੱਡੇ ਮੈਨੂੰ ਭਾਜਾ Crown भी पाला crown. छोड़ के बेबी हाई करता है बेबी भी हाई करता है pop. ओ बेबी ਕਿੱਥੇ ਆਈ ਕਰਦਾ ਇਹ ਕੀ ਆ Go to her. ਹਾਏ ਹਾਏ ਪ੍ਰਿੰਸੈਸ